पानी खड़ा आ, बुरा हाल आ, तो इतने जिन्ना टैक्स इतने ट्रांसपोर्ट नगर दिता आ, तो मेरा ख्याल है ये तो स्वर्ग बनना चाहिए है, ये स्वर्ग ही नरक आ। कुछ डिवेलपमेंट तो जड़िया चंगी बनी सड़क टाइलें लगियां वो पट पट के हूँ सीमेंट सड़क बनाए। लम्मा पिंड चौंक देख लो, ट्रांसपोर्ट नगर चौंक वेख लो, पठानकोट चौंक वेख लो, एक बरसात हो जाती है तो 10 दिन पानी नहीं सुकता। इतने शॉपकीपर हैं असी देखते पे हैं 10 साल तो कोई डिवेलपमेंट नहीं हो रही। हल्के की बुनियादी सहूलत क्यों नहीं अजे तक ठीक हो रही, कितना समा हो गया आजाद होया देश को, अज भी सीवरेज गलियां नालियां स्ट्रीट लाइटा यही समस्यावां दे विच लोग घिरे पए। या टेन्योर दे बारे देखो तो लगभग 150 करोड़ रुपए तो ज़्यादा जिहड़ा हैगा उहदी सड़कां दी उसारी हो चुकी है। जे MLA सड़कां ते सीवरेज का काम करूगा तो कौंसलर की करूगा, कौंसलर फिर झाड़ू फेरूगा सड़कां ते। लीडर वालों इग्नोर क्यों किया जा रहा है, ये पता नहीं क्यों किया जा रहा, कहते वोटा ही नहीं इतने। उस तो बाद स्ट्रीट लाइट बिल्कुल बंद है, जिहड़ी मेन सड़क है उहदे ते इन्नी डस्ट उड़दी है ना, कोई स्वीपर नहीं रखा होगा और स्ट्रीट लाइट बिल्कुल नहीं है। जिहड़ा स्ट्रीट लाइट्स है वो टोटल 44 करोड़ रुपए नाल सारियां चेंज करके ऑलरेडी वो प्रोसेस चलता पिया हैगा। जिहड़ी हुण LED लाइटां दी गल करदे गए ये साडे वेले दी पास होईयां हैगियां। मीह पैंदा तां कहिंदे इत्थे पाणी खड़ा हो जांदा, गुरु नानक नगर इक हैगा उत्थे बिना मीह तो कहिंदे वाटर सप्लाई वाला ही पाणी आउंदा तां कहिंदे सीवरेज लीक करन लग पैंदा ने। लोक कहिंदे ने कि 10 साल हो गए ने समस्या नूं अजे तक हल नहीं होया साडा। ਕੱਖ ਨਹੀਂ ਸਾਨੂੰ ਤਾਂ ਨਜ਼ਰ ਨਹੀਂ ਆਉਂਦੇ ਕਿੱਥੇ ਹੈਗੇ ਉਹ, ਅਸੀਂ ਦੇਖਿਆ ਹੀ ਨਹੀਂ ਜਦੋਂ ਵੀ ਅਸੀਂ ਵੋਟ ਪਾਈ ਹਾਂ, ਬਾਬਾ ਨਹੀਂ ਮੈਂ ਤਾਂ ਦੇਖਿਆ ਹੀ ਨਹੀਂ। ਲੋਕਾਂ ਨੂੰ ਹੋਰ ਸ਼ਿਕਾਇਤ ਰਹਿੰਦੀ, ਲੋਕ ਕਹਿੰਦੇ ਨੇ ਕਿ 4.5 ਸਾਲ ਤੱਕ ਲੀਡਰ ਨਹੀਂ ਦਿਖਦੇ, ਲਾਸਟ ਸਾਲ ਦੇ ਵਿੱਚ ਆ ਆਉਂਦੇ ਨੇ, ਸਾਡੀਆਂ ਸੜਕਾਂ ਵੀ ਬਣਾ ਜਾਂਦੇ ਨੇ ਅਤੇ ਸਾਡੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਪੂਰੇ ਕਰ ਦਿੰਦੇ ਨੇ। ਨਸ਼ੇ ਦੀ ਸਮੱਸਿਆ, ਲਾ ਐਂਡ ਆਰਡਰ ਦੀ ਸਮੱਸਿਆ, ਕੋਈ ਕਿਸੇ ਦੀ ਪੁੱਛਗਿੱਛ ਨਹੀਂ, ਜਿੱਥੇ ਮਰਜ਼ੀ ਕਿਸੇ ਦੀ ਮਰਡਰ ਕਰ ਦਿਓ, ਪੁਲਿਸ ਅਜੇ ਤੱਕ ਕਾਤਲਾਂ ਨੂੰ ਨਹੀਂ ਲੱਭ ਸਕੀ। ਕ੍ਰਾਈਮ ਨੂੰ ਲੈ ਕੇ ਵੀ ਬੜੇ ਵਿਰੋਧੀ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਜਲੰਧਰ ਦੇ ਵਿੱਚ ਕ੍ਰਾਈਮ ਕਿਉਂ ਵੱਧਦਾ ਜਾ ਰਿਹਾ, ਜੇਕਰ ਤੁਹਾਡੇ ਨੌਰਥ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ 2-4 ਮਹੀਨਿਆਂ ਦੇ ਵਿੱਚ ਹੀ 5-6 ਮਰਡਰ ਹੋ ਗਏ ਨੇ। ਵਿਰੋਧੀ ਤਾਂ ਜੇ ਕੱਸਦੇ ਨੇ, ਕਹਿੰਦੇ ਨੇ ਕਿ MLA ਹੁਣ ਠੰਡ ਵਿੱਚ ਰੋਣ ਲੱਗ ਪਏ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਅਮਨ ਸ਼ਾਂਤੀ ਅਮਾਨ ਅਗਰ ਰਿਹਾ ਹੈਗਾ ਤਾਂ ਉਹ ਜਲੰਧਰ ਡਿਸਟ੍ਰਿਕਟ ਹੈ। 2-4 ਮਹੀਨਿਆਂ 'ਚ ਅਮਨ ਸ਼ਾਂਤੀ ਕਿਉਂ ਭੰਗ ਹੋ ਗਈ ਹੈ? ਸਤਿ ਸ਼੍ਰੀ ਅਕਾਲ, TV ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਪ੍ਰੀਤ ਸਿੰਘ ਕਾਲੂ। TV ਪੰਜਾਬ ਦੇ ਖਾਸ ਪ੍ਰੋਗਰਾਮ ਗੇੜੀ ਪੰਜਾਬੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਨੌਰਥ ਹਲਕੇ ਦੇ ਵਿੱਚ। ਜਲੰਧਰ ਨੌਰਥ ਹਲਕੇ ਤੋਂ ਮੌਜੂਦਾ MLA ਬਾਬਾ ਹੈਨਰੀ ਨੇ, ਜਿਨ੍ਹਾਂ ਦੇ ਫਾਦਰ ਵੀ ਇਸ ਹਲਕੇ ਤੋਂ MLA ਰਹਿ ਚੁੱਕੇ ਨੇ। ਬਾਬਾ ਹੈਨਰੀ ਹੁਣਾਂ ਨੇ ਪਿਛਲੇ 4.5 ਸਾਲ ਦੇ ਵਿੱਚ ਆਪਣੇ ਹਲਕੇ ਦੇ ਲਈ ਕੀ ਕੁਝ ਕੀਤਾ ਜਾਂ ਕੀ ਵਿਕਾਸ ਕੀਤਾ ਹੈ, ਅੱਜ ਇਸ ਬਾਰੇ ਗੱਲਬਾਤ ਕਰਾਂਗੇ, ਤੁਹਾਨੂੰ ਸਾਰੀ ਰਿਪੋਰਟ ਇਸ ਹਲਕੇ ਦੀ ਦਿਖਾਵਾਂਗੇ, ਲੋਕਾਂ ਦੀਆਂ ਸਮੱਸਿਆਵਾਂ ਕੀ ਨੇ ਜਾਂ ਕੀ ਲੋਕਾਂ ਦੀਆਂ ਸਮੱਸਿਆਵਾਂ ਕਿੰਨੀਆਂ ਕੁ ਨੇ ਜੋ ਬਾਬਾ ਹੈਨਰੀ ਹੁਣਾਂ ਦੇ ਵੱਲੋਂ ਪਿਛਲੇ 4.5 ਸਾਲ ਦੇ ਵਿੱਚ ਹੱਲ ਕੀਤੀਆਂ ਗਈਆਂ ਨੇ। ਤਾਂ ਉਹ ਚੱਲਦੇ ਹਾਂ, ਪਹਿਲਾਂ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ, ਉਸ ਤੋਂ ਬਾਅਦ ਲੈਂਦੇ ਹਾਂ ਲੀਡਰਾਂ ਤੋਂ ਸਵਾਲਾਂ ਦੇ ਜਵਾਬ। ਟਰਾਂਸਪੋਰਟ ਨਗਰ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਤੋਂ ਜਾਣਦੇ ਹਾਂ ਕਿ ਇਸ ਇਲਾਕੇ ਦੀਆਂ ਜਿਹੜੀਆਂ ਸਮੱਸਿਆਵਾਂ ਕੀ ਨੇ। ਅੰਕਲ ਜੀ, ਕੀ ਸਮੱਸਿਆ ਸਭ ਤੋਂ ਵੱਡੀ ਤੁਹਾਡੇ ਇਲਾਕੇ? ਵੱਡੀ ਸਮੱਸਿਆ ਤਾਂ ਸੀਵਰੇਜ ਸਾਰਾ ਟੋਟਲ ਜਾਮ ਆ। ਅੱਜ ਤੱਕ ਬਹੁਤ ਕੰਪਲੇਨਾਂ ਲਿਖਾਈਆਂ, ਕਿਸੇ ਨੇ ਸਾਡੀ ਸੁਣੀ ਨਹੀਂ। ਸੜਕਾਂ ਦੇਖ ਲਓ, ਤੁਹਾਡੇ ਸਾਹਮਣੇ ਪਾਣੀ ਖੜਾ ਆ, ਬੁਰਾ ਹਾਲ ਆ, ਅਤੇ ਇੱਥੇ ਜਿੰਨਾ ਟੈਕਸ ਇੱਥੇ ਟਰਾਂਸਪੋਰਟ ਨਗਰ ਦਿੰਦਾ ਆ, ਅਤੇ ਮੇਰਾ ਖਿਆਲ ਆ ਇਹ ਤਾਂ ਸਵਰਗ ਬਣਨਾ ਚਾਹੀਦਾ, ਇਹ ਸਵਰਗ ਹੀ ਨਰਕ ਆ। ਅਤੇ ਇੱਥੇ ਆ ਦੇਖ ਲਓ ਤੁਹਾਡੇ ਸਾਹਮਣੇ ਆ ਤਸਵੀਰ,
पानी खड़ा आ ना सड़क बनी आ दो सड़क बन गई है टेंडर लगा है पता नहीं कदों बननी है तो रब ही जानता है जी। लीडर वालों इग्नोर क्यों किया जा रहा है यह पता नहीं क्यों किया जा रहा वो कहते बूटा ही है नहीं इतने बस वो आ कहते बूटा है नहीं तो यह जितते तो कितों आ ये साड़िया वोटा जित के आते तो फिर ये कहते बूटा है नहीं इन्हों चाहिए बना ये तो पहला इतों केडी भंडारी भी रहे हूँ बाबा हैनरी है तो कोई भी नहीं सुनवाई करता कोई सुनवाई नहीं कर रहा जी कोई नहीं सुनवाई करता इस बार अगे इलेक्शन भी आने वाली है गेड़ा लाया लीडर के नहीं गां पे बदलिया जानी सरकार ही बदल जानी है जो तो काम ही नहीं करता जी सरकार काम करू उन्हें वोटा पैनी है किन्ने समय तो हालात ने यह तो मैंने खो गए दस साल जब तक मैं बैठा अच्छा उदू तो यही हालात है लम्मा पिंड चौंक देख लो ट्रांसपोर्ट नगर चौंक वेख लो पठानकोट चौंक वेख लो एक बरसात हो जाती है तो दस दिन पानी नहीं सुकता क्योंकि हाईवे अथॉरिटी आ गवर्नमेंट न एम एल ए का काम उन्होंने खिंचना कि लोगों इस मच्छर तो भरमार तो बचाया जा सके हर गोबिंद महला वा उ एक बरसात हो जाए तो तुम देखो दस दस दिन लोगों मच्छर वाले पानी चू लंघना मंजूर मजबूर होना पैंता इन्हों लोगों इस काम तो इन्हों चाहिए है गवर्नमेंट न कि इन्हों निजात दवा दे अकाली सरकार ने भी यो काम किया अगो कांग्रेस में लोगों ने यह सोच के वोटा पाई कि असी इस चीज़ तो बदली सानू इतों निजात मिलेगी जी नहीं मिली एक डिवेलपमेंट की गल की जाए तो डिवेलपमेंट कि हुई है साढ़े चार साल देखो जी डिवेलपमेंट तो जड़िया चंगी भरी सड़क टाइलां लगिया वो पट पट के हूँ सीमेंट की सड़क बना रही है साढ़े जोड़े कई काउंसलर है और आम आवाम भी जेडे वेलफेयर सोसायटी है वह भी इस चीज़ को बुरा मना रही है मैं भी जड़िया सड़क चल सकती सूँ क्यों पट के टाइलां पट पट के आप उ सीमेंट की सड़क बना रहे हैं मैं डिवेलपमेंट का विरोधी नहीं है क्योंकि डिवेलपमेंट करना साडा धर्म है और लोगों का हक है दस साल आप भी रह गए असं भी जोड़े इलाक सीवर नहीं साडा पूरा इधरला मकसूदा इलाका बिल्कुल सीवर तो है ही नहीं सीवर असं सारा वो टोटल दस साल सीवर उगवाया वो पर सड़क भी बनाई इतने लोग बनिया से बनाई और जो सा सब तो बड़ी साड़ी मेरी अचीवमेंट मैं कह सकता अपने जीवन की कह सकता वो चंदन नगर का अंडर भी जाना जिड़े कि शहर में असी एक किया तो हल्के भी मैं सर्वे कर गया तो उत्तर सीवरेज दिया समस्यावान ज गलिया नालिया दिया ज सड़क टुटिया ने यही समस्यावान जड़िया ने सुनने को मिलती हैं तो फादर भी एम एल ए इस हल्के तो रहे ने इन्ना विकास क्यों नहीं हो पाया फिर अगर तुम लास्ट साढ़े चार साल की साड़ी कारगुजारी या टेन्योर के बारे देखो तो लगभग डेढ़ सौ करोड़ रुपए तो ज़्यादा जोड़ा हैगा सड़कों की उसारी हो चुकी है जोड़ा एस टी पी हैगा वो साडा जलंधर नॉर्थ के लगता पाया है जी अगले महीने वो कंप्लीट हो जाएगा जोड़ा कि ई टी पी होएगा जोड़ा कि खास करके सिर्फ फोकल पॉइंट के लगा है जिन्हें कि रोज़ 5 लाख लीटर पानी जोड़ा इंडस्ट्री का होएगा उन्होंने ट्रीट करके दोबारा इंडस्ट्री को दिता जाएगा जिहड़ा एम एल ए हुंदा ना एम एल ए का काम सड़कों का तो जे एम एल ए सड़कों सीवरेज का काम करेगा तो कौंसलर की करेगा कौंसलर फिर झाड़ू फेरूगा सड़कों के एम एल ए का काम हुंदा यूनिवर्सिटी लियानी एम एल ए का काम हुंदा वड्डे वड्डे कारखाने लियाने कोई फैक्ट्री लियानी ये तो सड़कों शुड़कों का तो कौंसलर के काम हुंदे आ चलो अहीं बाबा जी कहिंदे आ ठीक आ पर जिन्नियां भी सड़कां बणियां वा जे अज बनिया वा तो दह दिन बाद माड़ा जहा छेड़ो तो उस टाइम ही वह सारिया पाड़ जांदियां ये विकास होया जलंधर दी नॉर्थ दा साढ़े चार साल दे विच कोई विकास नहीं होया कहण दे नाल विकास नहीं होंदा भाई जी कदों दी समस्या है भाई जी 15 साल हो गए 15 सालों तो यही कहानी चल रही है ये हल क्यों नहीं करवा रहा कोई लीडर नहीं सर कोई सुनता ही नहीं सुनवाई नहीं आई कोई इन्नी मिट्टी उड़ती है ट्रांसपोर्ट साड़ी सेहत खराब हो सू इना गला खराश जुकाम बुखार सारिया बीमारियां ट्रांसपोर्टर ही हो सिर्फ मिट्टी के कारण तो बाबा हैनरी है एम एल ए कद गेड़ा नहीं लाया उन्हें इधर बनाई जाते परले पास उन्होंने बनाई सड़क हजे हूँ की पता इधर बारी आऊगी कि नहीं आऊगी परमात्मा जानता इस तो पहला के डी भंडारी भी रहे ने उन्होंने भी नहीं कोई किया इतने नहीं इन्होंने बाबा जी ने बनवाई है जी बाबा जी ने बनवाई ने तो हूँ जिदा ये हालत है ये सड़क की तो पूरे ट्रांसपोर्ट नगर के ज़्यादातर यही है हाँ जी हाँ जी ਬਾਈ ਜੀ ਕੀ ਲੱਗਦਾ ਹੋਰ ਕੀ ਸਮੱਸਿਆਵਾਂ ਨੇ ਇੱਥੇ ਦੀਆਂ
समस्या सर सीवर तर ते सड़कां दी ते है ही है। उस तो बाद स्ट्रीट लाइट बिल्कुल बंद है। जिहड़ी मेन सड़क है उहदे ते इन्नी डस्ट उड़दी है ना, कोई स्वीपर नहीं रख्या होयागा और स्ट्रीट लाइट बिल्कुल नहीं है और ये वड्डी समस्या आ। सड़कां दी ते सीवर दी ते है ही है, साफ सफाई दी भी है, कोई गौर नहीं करता पिया। 10 साल असी इत्थे शॉपकीपर हैं, असी देखते पे हैं 10 सालों तो कोई डिवेलपमेंट नहीं हो रही है। इस चीज़ का जरा लाओ तुसी जरा न्यूज़ अपनी। लगता कोई लीडर हैगा नॉर्थ हल्के जिहड़ा ये समस्यावां दी सुनवाई करदे? लीडर तो है पर भाजी ना उन्होंने आके कभी समस्या पूछी सानू। जिहड़ा स्ट्रीट लाइट्स है वो टोटल 44 करोड़ रुपए नाल सारियां चेंज करके ऑलरेडी वो प्रोसैस चलता पाया है। ये क्योंकि ऑनगोइंग प्रोसैस है, ये कल्ले जलंधर नॉर्थ नहीं, पंजाब नहीं, हिंदुस्तान नहीं, सारी दुनिया के बच्चे है कि ये अगेन ये जी बुनियादी सहूलत है एक एक चीज़ बनूगी, वह टाइम होएगा, वह शेल्फ लाइफ होंगी है, शेल्फ लाइफ तो बाद उन्हें दोबारा रीकंस्ट्रक्ट करना पड़ना। ये ऑनगोइंग प्रोसैस है, ये अज भी हों रहेगा, ये अज तो 10 साल बाद भी हों रहेगा, 20 साल बाद जी एल ई डी लाइटा की गल करते हैं साढ़े बेले की पास हुई है। स्वीपिंग मशीन जी सी वो उन्होंने बंद कराती है। शहर के सड़कों का की हालात है, सफाई का की हालात है, अज जगह जगह कूड़ा पिया है। आप देखते पे कि डेंगू का असल प्रकोप है साढ़े शहर के, सारे हॉस्पिटल भरे पै गया और कई मौत हो चुकी गई, लेकिन इन्होंने अलग तक फोगिंग नहीं शुरू कराई है। ये गल करते पे डिवेलपमेंट की गल करते पै गए, इस करके लोगों ने हूँ लोग समा उड़ीकते पे भी 2022 कदों आवे तो असं इन्हों घर बिठा के तो इन्होंने मुड़ के अपने काम से लगे। जलंधर नॉर्थ हल्के के गुरु नानक नगर के इस समय असी मौजूद हाँ, इतने के कुछ लोग साढ़े नाल मौजूद है। हल्के दे इलाके समस्यावान की ने इन्हों को खुद जानते हैं। माता जी की समस्यावान ने इलाके दिया? देखो जी अज हफ्ता हो गया, हफ्ते तो ज़्यादा हो गया, एक दो बार डंडे फेरे। आ देखो असं आप कढ़िया गंद पिछों, आ गटर साफ किया, वह गटर साफ किया, बंदे लाए अस काम लाए मिस्त्रियों का, तो वह न्याणे मैं पैसे दते तो जाके 3 गटर 300 रुपये दिता तो गटर साफ कराए, वो फिर उदा ही पानी आई जाता है। समस्या कदों की है? ये जो सीवर पिया उदों का, पर हूँ तो बहुत अति हो गए, हूँ और कितने पानी है नहीं है। ये साढ़े इतने पानी हैगा, देखो गली इन्नी इतों नीवी है, उधरों भी उच्चे की पता सीवर के पिछों होर घट फुटिया पानी इतों ही निकलता है। अभी तो रात दिन इन्ने तंग है जी का कुछ हिसाब नहीं, इन्ना पैसे करजा चुक चुक के मकाना दे लाया, तो मकाना की हाल देखो दरवाजे की हाल, साढ़े परौना आज होकर की कवे है ना। लीडर आता नहीं वोटा तो वोटा लैन वे तो आना जब कहना साढ़े गल हार पाओ उदों ने होना, हार पा आना इदा नहीं कोई भी आता। समस्या हल क्यों नहीं हो रही अंकल जी? समस्या का हल होने ये कमेटी वाले जान नहीं या लीडर लोग जान, अभी तो शिकायत लिखाने वो माड़ा जहा हूं जहाँ मार देंगे है, दूजे दिन फिर बंद हो जाता है, फिर वही समस्या खड़ी रहती है। सीवरेज पाया किन्ने सीगा? सीवरेज तो पाया जी भंडारी ने, ते जदों दा पाया ए उदों दी इदां समस्या आउंदी है? उदों तो बहुत ही बुरा हाल हो गया सीगा, बहुत बुरा हाल हो गया, सारियां गलियां नालियां दोबारा पुटियां फिर बनाईयां फिर सीवरेज कीता, फिर मसला फिर भी नहीं हल होया। क्यों? ये निर्माण पिछे नूं है, लन्ना लू पानी जिन्ना बैक आउंदा है सारा। बाबा हेनरी एमएलए हैगे ने काम कीते होना? कोई काम नहीं, कख नहीं, सानूं तां नजर नहीं आउंदे कित्थे हैगे ओ, असीं देखे ही नहीं जो जी अं वोट पाई हैं बाबा इन्हें, मैं तो देखा ही नहीं ना, मैं नहीं देखा बाबा इन्हें, मैं कदों आया इतने घर कोई पार्टी शार्टी होंगी तो पावे किसी मिल के चल जाता होना, अं नहीं अज तक देखे बाबा इन्हें, फोटो से जरूर देख लिया जी, अखबारों जरूर देख लिया कि अज आह उद्घाटन हो गया, अज आह हो गया, हूं कख नहीं, पर ना उ ही है। अज तो लगभग 6-7 साल पहला सीवरेज बोर्ड ने सीवरेज पाया सेगा एंड उहदा जिहड़ा डिज़ाइन हैगा वो टोटल फ्लॉड है, वो सीवरेज लगभग आई थिंक 3.5 या 3 करोड़ रुपए का पिया सेगा एंड वो सीवरेज अज तक एक बार चलिया सेगा, उस तो बाद उन्हों बंद करता गया क्योंकि उहदा जिहड़ा डिज़ाइन फ्लॉ होने करके बाकी शहर का भी सीवरेज जिहड़ा हैगा वो बैक उन्होंने मारदा सेगा। उत्थे ये प्रॉब्लम जरूर हैगी है जिन्हों असी सुपर सक्शन लान ला के या बाकी होर छोटिया जी बुनियादी सहूलत उन्होंने पूरी करके वेद जरूर असी करन दी कोशिश की है, बट वो तही दुरुस्ती हो सकती है कि उत्थे दवा जिहड़ा सीवरेज है वह दोबारा पाया जाए, अदरवाइज वो प्रॉब्लम उत्थे पसिस। बाबा हैनरी होना ने कितने सीवरेज पाए ने? कहते हैं कि पिछले 4.5 साल अभी सारिया सड़क पक्या करवातियाँ, सारा सीवरेज पा दिता। मैं थोड़ा दसी है ना जो हूँ इन्होंने सीवर स्टॉम सीवर पाया दुआबा चौंक तो लैके अपने जो गन्ना नाला जाता है भगत सिंह कॉलेज वाला, वो साढ़े वेल 4 करोड़ 90 लाख का पास होया,
ਅਸੀਂ ਪੰਜਾਬ ਗਵਰਨਮੈਂਟ ਨੇ ਪੈਸੇ ਉਹਦੇ ਆ ਡੀ ਸੀ ਸਾਹਿਬ ਕੋਲ ਅੱਟੇ ਸੀਗੇ, ਅਸੀਂ ਉਹਦਾ ਮੂਹਰਤ ਵੀ ਕਰਤਾ ਸੀਗਾ 16/12/2016 ਕੰਮ ਵੀ ਸ਼ੁਰੂ ਹੋਣ ਲੱਗਾ ਸੀਗਾ, ਲੇਕਿਨ ਇਹਨਾਂ ਨੇ ਉਸਨੇ ਰੋਲਾ ਪਾ ਕੇ ਜੀ ਇਹਨਾਂ ਆਪਣੇ ਬੰਦੇ ਬੁੰਦੇ ਖਿਲਾਰ ਕੇ ਉੱਥੇ ਜੀ ਕੰਮ ਬੜਾ ਮਹਿੰਗਾ ਜੀ, ਬੜਾ ਮਹਿੰਗਾ ਕੰਮ ਹੈ ਜੀ, ਇਹਦੇ ਵਿੱਚ ਪਲਾਨਾ ਹੋ ਗਿਆ, ਟਮਕਾਨਾ ਹੋ ਗਿਆ, ਇਹਨਾਂ ਨੇ ਸਾਡਾ ਕੰਮ ਰੁਕਾ ਦਿੱਤਾ। ਇਹਦੇ ਮੇਨ ਟਾਈਮ ਇਲੈਕਸ਼ਨ ਕੋਲ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇਲੈਕਸ਼ਨ ਹਾਰ ਗਏ। ਜਿਹੜਾ ਕੰਮ ਸਾਡਾ ਮਹਿੰਗਾ ਕਹਿੰਦੇ ਸੀਗੇ 4.90 ਦਾ, ਹੁਣ ਇਹਨਾਂ ਨੇ ਉਹ ਕੰਮ 7 ਕਰੋੜ ਦਾ ਕੰਮ ਇਹਨਾਂ ਨੇ ਕਰਾਇਆ, ਹੁਣ ਉਹ ਕੰਮ ਸਸਤਾ ਹੋ ਗਿਆ। ਸਾਡੇ ਵੇਲੇ ਦਾ ਸਾਰੇ ਐਸਟੀਮੇਟਸ ਬਣੇ, ਹੁਣ ਇਹਨਾਂ ਨੇ 7 ਕਰੋੜ ਦੇ ਵਿੱਚ ਉਹੀ ਕੰਮ ਕਰਾਇਆ ਗਾ ਵਾ, ਇਹ ਇਹਨਾਂ ਸੀਵਰੇ ਪਵਾਇਆ ਗਾ। ਬਾਕੀ ਹੋਰ ਦੱਸੋ ਕਿੱਥੇ ਸੀਵਰ ਪਵਾਇਆ ਉਹਨਾਂ ਨੇ, ਜਦੋਂ ਤੁਸੀਂ ਕੀਤਾ ਸੀਗਾ ਤਾਂ ਕੰਮ ਉਹਨਾਂ ਕਰਵਾਇਆ ਲੱਗੀ, ਪਰੇਡ ਲੱਗੀ ਸਾਡੀ 16/12 ਦੀ, ਮੈਂ ਤੁਹਾਨੂੰ ਮੈਨੂੰ ਅੱਜ ਵੀ ਡੇਟ ਯਾਦ ਹੈਗੀ ਆ, 16/12/2016 ਨੂੰ ਦੁਆਬਾ ਚੌਂਕ ਦੇ ਵਿੱਚ ਜਾ ਕੇ ਉੱਥੇ ਪਰੇਡ ਲੱਗੀ ਹੈ, ਸਾਡੇ ਪਰੇਡ ਲੱਗੀ ਹੈ ਪਾਰਕ ਦੇ ਵਿੱਚ ਮੋਹਰੇ। ਇਹਨਾਂ ਨੇ ਮੁੜ ਕੇ 15/1/2020 ਨੂੰ ਆਹ ਮੁਹੂਰਤ ਕੀਤਾ, ਇਹਨਾਂ ਦੇ ਫਰਜ਼ ਸਾਹਿਬ ਮੁਹੂਰਤ ਕੀਤਾ, ਠੀਕ ਹੈ, ਇਹ ਇਹਨਾਂ ਨੇ ਕੰਮ ਕਰਾਇਆ ਗਿਆ। ਬਾਕੀ ਜਿਹੜੀਆਂ ਸੜਕਾਂ ਡਿਵੈਲਪਮੈਂਟ ਦੀ ਗੱਲ ਕਰਦੇ ਗਏ ਆ, ਉਹ ਟਾਈਲਾਂ ਪੱਟ ਪੱਟ ਕੇ ਹੁਣ ਗਲੀਆਂ ਮੁਹੱਲਿਆਂ ਦੇ ਵਿੱਚੋਂ ਅਤੇ ਉੱਥੇ ਸੀਮੈਂਟ ਦੀ ਸੜਕਾਂ ਬਣਾ ਰਹੇ ਗਏ। ਉਹ ਜਿੰਨਾ ਪੈਸਾ ਆ ਰਿਹਾ ਹੈਗਾ ਵਾ ਤੁਹਾਨੂੰ ਪਤਾ ਹੀ ਹੈ, ਸਾਰਾ ਸਮਾਰਟ ਸਿਟੀ ਦਾ ਪੈਸਾ ਆ ਰਿਹਾ ਹੈਗਾ। ਬਾਬਾ ਹੈਨਰੀ ਦੀ ਕਾਰਗੁਜ਼ਾਰੀ, ਸ਼ਹਿਰ ਦੇ ਸਾਰੇ ਐਮ ਐਲ ਏ ਦੀ ਕਾਰਗੁਜ਼ਾਰੀ ਦੇਖ ਲਓ, ਉੱਪਰ ਕੈਪਟਨ ਨੇ 4.5 ਸਾਲ ਕਿਸੇ ਨੂੰ ਮੂੰਹ ਨਹੀਂ ਦਿਖਾਇਆ। ਜੇ ਐਮ ਐਲ ਏ ਮੁੱਖ ਮੰਤਰੀ ਚਾਹਵੇ ਤਾਂ ਕੀ ਨਹੀਂ ਕਰ ਸਕਦਾ। 4.5 ਸਾਲ ਕੈਪਟਨ ਨੇ ਨਾ ਕਿਸੇ ਐਮ ਐਲ ਏ ਦੀ ਬਾਂਹ ਫੜੀ, ਨਾ ਕਿਸੇ ਦੀ ਆਵਾਜ਼ ਸੁਣੀ, ਨਾ ਕਿਸੇ ਨੂੰ ਕਿਸੇ ਨਾਲ ਮੀਟਿੰਗ ਕੀਤੀ, ਅਤੇ ਕਾਰਜਕਾਰੀ ਤੁਸੀਂ ਦੇਖਦੇ ਹੀ ਹੋ। ਠੀਕ ਆ, ਕਦੇ ਟਿਊਬਵੈੱਲ ਲਵਾਏ ਹੋਣਗੇ, ਮੇਲਾ ਸੀ ਸੋਢਲ ਦਾ, ਸੜਕਾਂ ਜ਼ਰੂਰ ਥੋੜ੍ਹੀਆਂ ਬਹੁਤੀਆਂ ਬਣੀਆਂ ਵਾ। ਹੋਰ ਤਾਂ ਕਾਰਗੁਜ਼ਾਰੀ ਜਨਤਾ ਤੋਂ ਪੁੱਛੋ, ਅਸੀਂ ਤਾਂ ਹੋ ਸਕਦਾ ਝੂਠ ਵੀ ਮਾਰ ਦਈਏ, ਜਨਤਾ ਦੱਸੇਗੀ ਤੁਹਾਨੂੰ ਵੀ ਕੀ ਕਾਰਗੁਜ਼ਾਰੀ ਆ। ਗਲੀਆਂ ਪ੍ਰਧਾਨ ਹੈਗੇ ਆ, ਜਿਹੜੇ ਮੋਹਤਬਰ ਹੈਗੇ ਆ, ਉਹਨਾਂ ਦੇ ਘਰ ਆਉਣਾ, ਚਾਹ ਪਾਣੀ ਪੀ ਕੇ ਨੀਵੀ ਹੈ। ਉਹ ਲੈਵਲ ਦੇਖੋ, ਇੱਥੇ ਦੇਖ ਲੈਵਲ ਕਿੱਥੇ, ਪਾਣੀ ਕਿੱਥੇ ਜਾਏਗਾ। 10-12 ਸਾਲ ਹੋ ਗਏ ਤੁਸੀਂ ਕਹਿੰਦੇ ਹੋ ਕਿ ਇਹ ਸੀਵਰੇਜ ਪਏ ਨੂੰ, ਇਹ ਉਦੋਂ ਦੀ ਸਮੱਸਿਆ ਆ ਰਹੀ ਹੈ, ਤਾਂ ਉਦੋਂ ਦੇ ਕੇਡੀ ਭੰਡਾਰੀ ਵੀ ਸੀਗੇ, ਬਾਬਾ ਹੈਨਰੀ ਵੀ ਆਏ, ਕਿਸੇ ਨੇ ਵੀ ਸਮੱਸਿਆ ਹੱਲ ਨਹੀਂ ਕੀਤੀ। ਸਾਰੇ ਇਦਾਂ ਮੌਕਾ ਦੇਖ ਕੇ ਨਿਕਲ ਜਾਂਦੇ, ਹੋ ਜਾਊਗਾ ਜੀ, ਕਰ ਦੇਵਾਂਗੇ ਜੀ, ਬਸ ਹੋ ਜਾਊਗਾ ਜੀ, ਕਰ ਦਿਆਂਗੇ ਜੀ, ਬਸ ਕੀ ਜਵਾਬ ਦਿਓਗੇ ਜਦੋਂ ਐਤਕੀ ਵੋਟਾਂ ਮੰਗਣ ਆਉਣਗੇ? ਨੋਟਾ ਨਹੀਂ, ਨੋਟਾ ਜਵਾਬ ਹੈ ਐਤਕੀ, ਨੋਟਾ, ਹਾਂ ਬਿਲਕੁਲ, ਕਿਸੇ ਨੂੰ ਨਹੀਂ, ਕੋਈ ਪਾਰਟੀ ਕੰਮ ਕਰਨ ਵਾਲੀ ਹੈ ਨਹੀਂ। ਨਾ ਲੱਗਦਾ ਬਾਈ ਜੀ ਕੋਈ ਹੈ ਹਲਕੇ ਦਾ, ਕੋਈ ਕਿਹੜਾ ਲੀਡਰ ਆ ਜਿਹੜਾ ਕੰਮ ਕਰਵਾ ਸਕਦਾ? ਦੇਖੋ ਜਸਵੰਤ ਸਾਹਿਬ ਇੱਥੇ ਆਏ, ਉਹ ਕਹਿੰਦੇ ਇਹਨਾਂ ਤਾਂ ਬੋਲਣ ਦੀ ਆਦਤ, ਗੇੜਾ ਮਾਰ ਕੇ ਚੱਲ ਗਏ, ਗੇੜਾ ਮਾਰ ਚੱਲ ਗਏ, ਇੱਥੇ ਤਾਂ ਅਸੀਂ ਆ ਰਹਿਣਾ, ਕਿਹੜਾ ਆਉਂਦਾ, ਨਾ ਕੋਈ ਮਸ਼ੀਨ ਨਾਲ ਸਾਫ਼ ਕਰਾਉਂਦਾ, ਇੱਥੇ ਉਹ 2-5 ਸਾਲ ਕਰਾਉਂਦੇ ਹੈਗੇ, ਕਹਿੰਦੇ ਵੋਟਾਂ ਲੈਣ ਦਾ ਮੂਹਰੇ ਹੱਥ ਜੋੜਦੇ ਆ, ਉੱਦਾਂ ਕਹੇ ਨਹੀਂ ਬਣਨਾ ਇੱਥੇ, ਹੋਣਾ ਸਾਰਿਆਂ ਨੇ ਆ। ਬਾਬਾ ਵੀ ਆਇਆ, ਉਹ ਕਹਿੰਦਾ ਹਾਂ ਕੰਮ ਹੋ ਜੂ, ਪਰ ਭੇਜਦਾ ਕੋਈ ਨਹੀਂ ਬੰਦੂ ਬੰਦੇ ਪਿੱਛੇ ਤੱਕ। ਤਾਂ ਕਿਹੜੇ ਕਿਹੜੇ ਲੀਡਰ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਸ ਵਾਰ 2022 'ਚ ਜਿਹੜਾ ਤੁਹਾਡੇ ਕੰਮ ਕਰਵਾ ਦੇ? ਸਾਨੂੰ ਤਾਂ ਹੁਣ ਪਤਾ ਨਹੀਂ ਕਿੰਨੇ ਆਉਣਾ ਕਿੰਨੇ ਨਹੀਂ ਆਉਣਾ, ਉਹ ਆਪਣਾ ਢਿੱਡ ਭਰਨਾ ਹਰ ਇੱਕ ਨੇ, ਜਨਤਾ ਦਾ ਕਿਸੇ ਨੇ ਨਹੀਂ ਕਿਸੇ ਸੋਚਣਾ, ਆਪਣਾ ਆਪਣਾ ਕਰਦੇ ਆ, ਕੋਈ ਜਨਤਾ ਬਾਰੇ ਦੇਖਦਾ ਹੀ ਕੋਈ ਨਹੀਂ। ਹੁਣ 12 ਸਾਲ ਸੀਵਰ ਪਏ ਨੇ, ਉਹਦਾ ਇਹੋ ਹਾਲ ਹੈ, ਭੰਡਾਰੀ ਸਾਹਿਬ ਨੇ ਪਵਾਇਆ ਚਲੋ ਵਧੀਆ ਕੀਤਾ, ਅਤੇ ਪਰ ਮਸਲਾ ਤਾਂ ਆਹ ਹਾਲ ਹੈ, ਜਿਹੜਾ ਸਾਡਾ ਪਾਣੀ ਖੜਾ ਰਹਿੰਦਾ, ਲੋਕ ਬਿਮਾਰ ਹੁੰਦੇ, ਗੋਲ ਗੋਲੇ ਮੱਛਰ ਹੋ ਜਾਂਦਾ ਇੱਥੇ, ਹੈ ਕੀ ਕਰੀਏ ਹੁਣ? ਵੋਟਾਂ 'ਤੇ ਵੋਟਾਂ ਵਾਲੀ ਸਾਰੇ ਲੀਡਰ ਆ ਜਾਂਦੇ ਆ, ਵੋਟਾਂ ਤੋਂ ਬਾਅਦ ਕੋਈ ਪੁੱਛਦਾ ਨਹੀਂ ਕਿੱਥੇ ਇੱਕ ਸਾਡੇ। ਕਈ ਜਿਹੜੀ ਕੰਪਲੇਂਟ ਹੁੰਦੀ ਹੈ ਕਿ ਐਮ ਐਲ ਏ ਵੋਟਾਂ ਲੈਣ ਤੋਂ ਬਾਅਦ ਵੜਦੇ ਨਹੀਂ ਇਲਾਕੇ ਦੇ ਵਿੱਚ, ਤੁਹਾਡੇ ਇਲਾਕੇ 'ਚ ਆਏ ਐਮ ਐਲ ਏ ਕਿ ਨਹੀਂ? ਕਦੇ ਵੀ ਨਹੀਂ ਆਏ, ਕਦੇ ਵੀ ਨਹੀਂ ਆਏ, ਨਾ ਕੌਂਸਲਰ ਬਣਿਆ ਤਾਂ ਨਾ ਐਮ ਐਲ ਏ। ਇਸ ਵਾਰ ਜਦੋਂ ਵੋਟਾਂ ਲੈਣ ਆਉਣਗੇ ਹੋਣਗੇ ਸਵਾਲ? ਫਿਰ ਹੋਣਗੇ, ਬਿਲਕੁਲ ਹੋਣਗੇ, ਆਉਂਦੇ ਹੈ ਇਹ ਸੜਕ ਦੇ ਉੱਪਰ ਜਦੋਂ ਵੋਟਾਂ ਲੈਣੀਆਂ ਹੋਣਗੀਆਂ? ਅੱਛਾ, ਇੱਧਰ ਆਉਂਦੇ ਨਹੀਂ, ਵੋਟਾਂ ਨੂੰ ਨਹੀਂ ਆਉਂਦੇ ਫਿਰ? ਸੜਕਾਂ ਦੇਖੋ, ਸੜਕਾਂ ਦਾ ਬੁਰਾ ਹਾਲ ਹੈ, ਟ੍ਰੈਫਿਕ ਦੇ ਦੇਖੋ, ਅਨਕੰਟਰੋਲ ਟ੍ਰੈਫਿਕ ਚੱਲ ਰਹੀ ਹੈ ਇੱਥੇ, ਕਿਸੇ ਦਾ ਕੋਈ ਸਿਰ ਨਹੀਂ ਹੈ, ਕਿਸੇ ਦਾ ਕੋਈ ਪੈਰ ਨਹੀਂ ਹੈ, ਕੋਈ ਇੱਥੇ ਵਧੀਆ ਬੰਦਾ ਨਹੀਂ ਆਉਂਦਾ ਕਿ ਜਿਹੜਾ ਕਿ ਸਿਸਟਮ ਵਾਈਜ਼ ਕੰਮ ਨੂੰ ਚਲਾਵੇ। ਸਿਰਫ ਅਸੀਂ ਇੱਕ ਹੀ ਬੰਦਾ ਦੇਖਦੇ ਹਾਂ ਅਤੇ ਤੁਰਦਾ ਫਿਰਦਾ,
जोगिंद्रपाल शर्मा जी आप तो है ने। बस उन्होंने उम्मीदा टिकिया साढ़िया तो ਕੈਮਰੇ ਸਾਹਿਬ ਇੱਕ ਲੋਕਾਂ ਨੂੰ ਹੋਰ ਸ਼ਿਕਾਇਤ ਰਹਿੰਦੀ ਲੋਕ ਕਹਿੰਦੇ ਨੇ ਕਿ 4.5 ਸਾਲ ਤੱਕ ਲੀਡਰ ਨਹੀਂ ਦਿਖਦੇ ਲਾਸਟ ਸਾਲ ਦੇ ਵਿੱਚ ਆਉਂਦੇ ਨੇ ਸਾਡੀਆਂ ਸੜਕਾਂ ਵੀ ਬਣਾ ਦਿੰਦੇ ਨੇ ਅਤੇ ਸਾਡੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਪੂਰੇ ਕਰ ਦਿੰਦੇ ਨੇ ਬਾਕੀ ਲੀਡਰ ਸਾਹਿਬਾਨ ਦਾ ਤਾਂ ਮੈਂ ਕੁਛ ਕਹਿ ਨਹੀਂ ਸਕਦਾ ਲੇਕਿਨ 4.5 ਸਾਲਾਂ ਦੇ ਵਿੱਚ ਭਾਵੇਂ ਉਹ ਮੇਰੇ ਪਿਤਾ ਜੀ ਹੋਣ ਭਾਵੇਂ ਮੈਂ ਹੋਵਾਂ ਅਸੀਂ 24 ਘੰਟੇ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਅਸੀਂ ਆਪਣੇ ਦਫ਼ਤਰ ਦੇ ਵਿੱਚ ਜਾਂ ਕੌਂਸਟੀਚੁਐਂਸੀ ਦੇ ਵਿੱਚ ਹੁੰਦੇ ਹਾਂ ਆਈ ਥਿੰਕ ਸੋ ਤੁਹਾਨੂੰ ਜਲੰਧਰ ਨੌਰਥ ਦੇ ਵਿੱਚ ਖਾਸ ਕਰਕੇ ਇਹ ਕੰਪਲੇਂਟ ਨਹੀਂ ਮਿਲ ਸਕਦੀ ਹੈਗੀ ਕਿ ਅਸੀਂ ਉਹਨਾਂ ਦੇ ਵਿੱਚ ਨਹੀਂ ਵਿਚ ਰਹੇ ਹੈਗੇ ਹਾਂ ਅਸੀਂ ਚੰਡੀਗੜ੍ਹ ਦਾ ਦੌਰਾ ਤਾਂ ਸਾਡਾ ਬਹੁਤ ਘੱਟ ਰਿਹਾ ਹੈਗਾ ਅਤੇ ਜ਼ਿਆਦਾਤਰ ਮੈਂ ਹਫ਼ਤੇ ਦੇ ਵਿੱਚ 7 ਦਿਨ ਨਹੀਂ ਤਾਂ 6 ਦਿਨ ਤਾਂ ਜਲੰਧਰ ਦੇ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਲਾਏ ਕੰਮ ਬਹੁਤ ਆ ਕਰਨ ਵਾਲੇ ਪਰ ਇਕੱਲੇ ਬਾਬਾ ਜੀ ਦੇ ਵੀ ਕੋਈ ਵੱਸ ਦੀ ਗੱਲ ਨਹੀਂ ਉੱਪਰੋਂ ਹੀ ਕੋਈ ਨਾ ਸੁਸ਼ੀਲ ਰਿੰਕੂ ਆ MLA ਸਾਹਿਬ ਆ ਪ੍ਰਗਟ ਸਿੰਘ ਆ 4-5 MLA ਜਲੰਧਰ ਦੇ ਉੱਪਰੋਂ ਹੀ ਕੋਈ ਸਹਾਇਤਾ ਨਹੀਂ ਮਿਲੀ ਅਤੇ ਕੰਮ ਇਹਨਾਂ ਨੇ ਕੀ ਕਰਨਾ ਸੀ ਕੰਮ ਜਿਹੜੇ ਆਹ ਸੜਕਾਂ ਬਣਾਉਣੀਆਂ ਇਹ ਨਿੱਕੇ ਮੋਟੇ ਕੰਮ ਜਿਹੜੇ ਆ ਇਹਦੇ ਆਮ ਹੀ ਹੁੰਦੇ ਰਹਿੰਦੇ ਆ ਇਹਦੇ ਬਾਰੇ ਤਾਂ ਕੋਈ ਕਿਸੇ ਨੂੰ ਇਹਦੇ ਜਦੋਂ ਸੜਕਾਂ ਅਖੀਰ 'ਤੇ ਸਰਕਾਰ 2-3 ਸਾਲ 2-3 ਮਹੀਨੇ 6 ਮਹੀਨੇ ਰਹਿ ਜਾਂਦੇ ਆ ਇਹਦੇ ਆਮ ਹੀ ਇੱਕ ਪੁਰਾਣੀ ਕਹਾਵਤ ਮਸ਼ਹੂਰ ਹੋਈ ਆ ਕਿ ਜਦੋਂ 6 ਮਹੀਨੇ ਸਰਕਾਰ ਦੇ ਰਹਿ ਗਏ ਉਦੋਂ ਕੰਮ ਹੋਣੇ ਸ਼ੁਰੂ ਹੋ ਜਾਂਦੇ ਆ ਉਸ ਤੋਂ ਪਹਿਲਾਂ ਤਾਂ ਕੋਈ ਕੰਮ ਨਹੀਂ ਹੋਇਆ ਲੋਕਾਂ ਦਾ ਆਪਣਾ ਮਨ ਹੁੰਦਾ ਇਲੈਕਸ਼ਨ ਹੁੰਦਾ ਹਵਾ ਦਾ ਇਲੈਕਸ਼ਨ ਹੁੰਦਾ ਵੇਬ ਦਾ ਉਹ 5-7 ਦਿਨ ਸਾਡੇ ਖਿਲਾਫ ਇੰਨੀ ਵੇਬ ਚੱਲੀ ਹੋਰ ਅਸੀਂ ਭਾਫ ਨਹੀਂ ਪਾਏ ਹੋਰ ਸਾਰੇ ਸਾਨੂੰ ਕੋਈ ਇਸ ਗੱਲ ਦਾ ਚਿੰਤਾ ਨਹੀਂ ਹੈਗੀ ਅੱਜ ਤੱਕ ਮੈਂ ਫਿਰ ਕਹੂੰਗਾ ਈਸ਼ਵਰ ਦੀ ਦਾਤ ਹੁੰਦੀ ਹੈ ਲੇਕਿਨ ਅਸੀਂ ਆਪਣਾ ਕਰਮ ਠੀਕ ਤਰੀਕੇ ਨਾਲ ਨਿਭਾਇਆ ਵਾ ਸਾਨੂੰ ਉਸ ਗੱਲ ਦੀ ਮੈਨੂੰ ਸੰਤੁਸ਼ਟੀ ਹੈ ਮੈਨੂੰ ਉਸ ਗੱਲ ਦੀ ਪੂਰੀ ਸੰਤੁਸ਼ਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲਈ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ ਮੈਂ ਅੰਡਰਬ੍ਰਿਜ ਬਣਾਇਆ ਹੋਸਪਿਟਲ ਬਣਾਇਆ ਲੋਕਾਂ ਦੇ ਘਰਾਂ ਉੱਪਰ ਹਾਈ ਟੈਂਸ਼ਨ ਵਧ ਜਾਂਦੀਆਂ ਸੀਗੀਆਂ ਜਿਹੜੇ ਲੋਕ ਆਪਣੇ ਉੱਪਰ ਦਰਵਾਜ਼ਾ ਕਦੇ ਖੋਲ੍ਹ ਨਹੀਂ ਸਕਦੇ ਸੀਗੇ ਉਹ ਮੈਂ ਬਾਦਲ ਸਾਹਿਬ ਕੋਲੋਂ ਪੈਸੇ ਲਿਆ ਕੇ ਅਸੀਂ ਫਰੀ ਆਫ ਕੋਸਟ ਅਸੀਂ ਉਹ ਤਾਰਾਂ ਚੁਕਾਈਆਂ ਅੱਜ ਉਹ ਲੋਕਾਂ ਦੀ ਪ੍ਰੋਪਰਟੀ 2-3 ਗੁਣਾ ਹੋ ਗਈ ਅਸੀਂ ਭਗਤ ਸਿੰਘ ਕਲੋਨੀ ਦੇ ਵਿੱਚ ਜਿਹੜੇ ਲੋਕ 40 ਸਾਲ ਤੋਂ ਬੈਠੇ ਸੀ ਜਿਨ੍ਹਾਂ ਦੀ ਰਜਿਸਟਰੀਆਂ ਹੋਈਆਂ ਸੀਗੀਆਂ ਕਬਜ਼ੇ 'ਤੇ ਬੈਠੇ ਸੀਗੇ ਇੰਪਰੂਵਮੈਂਟ ਟੈਸਟ ਕੋਲੋਂ ਅਸੀਂ ਰਜਿਸਟਰੀਆਂ ਉਹਨਾਂ ਦੀਆਂ ਕਰਾਈਆਂ ਸਕੂਲ ਅਪਗ੍ਰੇਡ ਕਰਾਏ ਔਰ ਟੋਟਲ ਮੈਂ ਗੱਲ ਮਾਨ ਨਾ ਕਹਿ ਸਕਦਾ ਕਿ ਮੇਰੀ ਨੌਰਥ ਕੌਂਸਟੀਚੁਐਂਸੀ ਮੇਰੇ ਟਨੌਰ ਦੇ ਵਿੱਚ 100% ਸੀਵਰ ਦੇ ਨਾਲ ਜੁਕਤ ਹੋਈ ਸੀ ਨੌਰਥ ਦੀਆਂ ਬਹੁਤ ਸਮੱਸਿਆਵਾਂ ਨਸ਼ੇ ਦੀ ਸਮੱਸਿਆ ਲਾ ਐਂਡ ਆਰਡਰ ਦੀ ਸਮੱਸਿਆ ਕੋਈ ਕਿਸੇ ਦੀ ਪੁੱਛਗਿੱਛ ਨਹੀਂ ਜਿੱਥੇ ਮਰਜ਼ੀ ਕਿਸੇ ਦੀ ਮਰਡਰ ਕਰ ਦਿਓ ਪੁਲਿਸ ਅਜੇ ਤੱਕ ਕਾਤਲਾਂ ਨੂੰ ਨਹੀਂ ਲੱਭ ਸਕੀ ਜਿੱਥੇ ਮਰਜ਼ੀ ਕਿਸੇ ਦੀ ਚੈਨੀ ਲਾ ਲਓ ਇੰਨੇ ਚੋਰਾਂ ਦੇ ਦਿਲ ਵੱਧ ਗਏ ਆ ਭਾਈ ਉਹ ਇਹ ਨਹੀਂ ਸੋਚਦੇ ਵੀ ਅਸੀਂ ਮਹੱਲੇ 'ਚ ਜਾਣ ਡੇ ਹਾਂ ਅੰਦਰ ਵੜ ਕੇ ਬਜ਼ੁਰਗਾਂ ਦੇ ਕੋਲੋਂ ਕੰਨਾਂ 'ਚੋਂ ਵਾਲੀਆਂ ਅਤੇ ਗਲੇ 'ਚੋਂ ਚੈਨੀਆਂ ਲਾ ਕੇ ਭੱਜ ਜਾਂਦੇ ਆ ਇਸ ਕਰਕੇ ਸਮੱਸਿਆਵਾਂ ਬਹੁਤ ਜ਼ਿਆਦੀਆਂ ਵਾ ਬਹੁਤ ਹੀ ਜ਼ਿਆਦੀਆਂ ਕੋਈ ਪੁੱਛਣ ਵਾਲਾ ਹੀ ਨਹੀਂ ਗਾ ਸਾਡੇ ਨੌਰਥ ਦੇ ਵਿੱਚ ਬਈ ਇਹਨਾਂ ਦਾ ਕੋਈ ਹੱਲ ਵੀ ਹੋ ਸਕਦਾ ਬਸ ਦੁਨੀਆ ਚੁੱਪ ਕਰਕੇ ਆਪਣੇ ਅੰਦਰ ਦੜੀ ਪਈ ਆ ਔਰ ਇਹੋ ਹੀ ਅਰਦਾਸ ਕਰਦੀ ਆ ਕਿ ਮਾਲਕਾ ਕੋਈ ਇਹੋ ਜਿਹਾ ਨੇਤਾ ਆਵੇ ਜਿਹੜਾ ਪੰਜਾਬ ਨੂੰ ਬਚਾਵੇ ਔਰ ਪੰਜਾਬ ਦੇ ਚੰਗੇ ਦਿਨ ਲਿਆਵੇ ਇਹਦੀਆਂ ਵੱਡੀਆਂ ਸਮੱਸਿਆਵਾਂ ਕੀ ਸਮਝਦੇ ਹੋ ਜਿਹੜੀਆਂ ਪਿਛਲੇ 4.5 ਸਾਲ ਦੇ ਵਿੱਚ ਹੱਲ ਹੀ ਨਹੀਂ ਹੋਈਆਂ ਦੇਖੋ ਜੀ ਹਲਕੇ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਲਾਅ ਐਂਡ ਆਰਡਰ ਹੈਗਾ ਮੈਂ ਸਮਝਦਾ ਹੈਗਾ ਉਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਡਿਵੈਲਪਮੈਂਟ ਘੱਟ ਹੋਵੇ ਵੱਧ ਹੋਵੇ ਉਹ ਕੋਈ ਮੈਟਰ ਨਹੀਂ ਕਰਦੀ ਅਗਰ ਤੁਸੀਂ ਆਪਣੇ ਘਰੋਂ ਨਿਕਲਦੇ ਹੈ ਅਤੇ ਤੁਹਾਡੀ ਸਿਕਿਉਰਿਟੀ ਨਹੀਂ ਹੈਗੀ ਤੁਹਾਨੂੰ ਪਤਾ ਨਹੀਂ ਕਿਸ ਵੇਲੇ ਮੇਰਾ ਮੋਬਾਈਲ ਖੋਹ ਜਾਣਾ ਹੈਗਾ ਵਾ ਕਿਸ ਵੇਲੇ ਮੇਰੀ ਚੇਨ ਲੱਥੀਆਂ ਨਹੀਂ ਹੈਗੀ ਹੈ ਜਾਂ ਕਿਸ ਵੇਲੇ ਰਾਹ ਜਾਂਦੇ ਮੇਰੇ 'ਤੇ ਗੋਲੀ ਵੱਜ ਜਾਣੀ ਹੈਗੀ ਹੈ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਾਡੇ ਵਿਸ਼ੇਸ਼ ਕਰਕੇ ਨੌਰਥ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ 6 ਮਰਡਰ ਹੋਏ ਟਿੰਕੂ ਮਰਡਰ ਹੋਇਆ ਸੋਡਲ ਦੇ ਵਿੱਚ ਸਚਿਨ ਜੈਨ ਦਾ ਮਰਡਰ ਹੋਇਆ ਦੁਕਾਨ 'ਤੇ ਬੈਠਾ ਸੀਗਾ ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਪੂਰਾ ਪਾਰਸ਼ਦ ਸੁਖਮੀਤ ਡਿਪਟੀ ਦਾ ਮਰਡਰ ਸ਼ਰੇਆਮ ਕਿੰਨੀ ਕੁਰੈਲਿਟੀ ਦੇ ਨਾਲ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ
ਹੈਪੀ ਸੰਧੂ ਕਿਸ਼ਨਪੁਰੇ ਇੱਦਾਂ ਦੇ 6 ਜਿਹੜੇ ਕੇਸ ਸਾਡੇ ਧਿਆਨ ਦੇ ਵਿੱਚ ਹੈਗੇ ਆ 2 ਮਹੀਨਿਆਂ ਦੇ ਵਿੱਚ ਹੋਏਗਾ ਔਰ ਪੁਲਿਸ ਰਿਟੇਸ਼ ਨਹੀਂ ਕਰ ਪਾਈ। ਇਹ ਜਿਹੜੀ ਚੀਜ਼ ਹੈ ਨਾ ਇਹ ਬਿਲਕੁਲ ਲੋਕਾਂ ਦੇ ਮਨ ਦੇ ਵਿੱਚ ਇੱਕ ਭੈ ਦਾ ਵਾਤਾਵਰਨ ਬਣ ਚੁੱਕਾ ਵਾ ਸਾਡੇ ਵਿਸ਼ੇਸ਼ ਕਰਕੇ ਨੌਰਥ ਦੇ ਵਿੱਚ। ਇੱਥੇ ਥਾਣੇ ਜਿਹੜੇ ਹੈਗੇ ਆ ਉਹ ਤਾਂ MLA ਚਲਾਉਣ ਲੈ ਗਏ, ਉਹਨਾਂ ਦੇ ਕੌਂਸਲਰ ਚਲਾਉਣ ਲੈ ਗਿਆ, ਸ਼ਰੇਆਮ ਘਰ ਘਰ ਸ਼ਰਾਬ ਵਿਕਦੀ ਪਈ ਹੈਗੀ ਆ, ਕੋਈ ਪੁੱਛਣ ਵਾਲਾ ਕੋਈ ਨਹੀਂ ਹੈਗਾ। ਜੇ ਕਿਸੇ ਨੂੰ ਕੰਪਲੇਂਟ ਕਰੋ ਤਾਂ SHO ਹੱਥ ਬੰਨੇ ਪੈ ਗਿਆ। ਕ੍ਰਾਈਮ ਨੂੰ ਲੈ ਕੇ ਵੀ ਬੜੇ ਵਿਰੋਧੀ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਜਲੰਧਰ ਦੇ ਵਿੱਚ ਕ੍ਰਾਈਮ ਕਿਉਂ ਵੱਧਦਾ ਜਾ ਰਿਹਾ, ਜੇਕਰ ਤੁਹਾਡੇ ਨੌਰਥ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ 2-4 ਮਹੀਨਿਆਂ ਦੇ ਵਿੱਚ ਹੀ 5-6 ਮਰਡਰ ਹੋ ਗਏ ਨੇ। ਵਿਰੋਧੀ ਤੰਜ ਕੱਸਦੇ ਨੇ, ਕਹਿੰਦੇ ਨੇ ਕਿ MLA ਹੁਣ ਥਾਣੇ ਵਿੱਚ ਲਾਉਣ ਲੱਗ ਪਏ। ਅਨਫੋਰਚੁਨੇਟਲੀ ਕਈ ਵਾਰੀ ਇੱਕ ਬੜਾ ਸੀਮਿਤ ਸਮੇਂ ਨੂੰ ਆਪਾਂ ਦੇਖ ਕੇ ਇੱਕ ਆਪਾਂ ਸਵਾਲ ਕਰ ਲੈਂਦੇ ਹੈਗੇ ਹਾਂ। ਅਗਰ ਤੁਸੀਂ ਪੂਰੇ 4.5 ਸਾਲ ਦਾ ਤੁਸੀਂ ਸਮਾਂ ਵੇਖੋ, ਅਤੇ ਮੈਂ ਪਹਿਲਾਂ ਵੀ ਇਹ ਤੁਹਾਨੂੰ ਦੱਸਿਆ ਕਿ ਅਗਰ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਅਮਨ ਸ਼ਾਂਤੀ ਅਮਾਨ ਅਗਰ ਰਿਹਾ ਹੈਗਾ ਤਾਂ ਉਹ ਜਲੰਧਰ ਡਿਸਟ੍ਰਿਕਟ। 2-4 ਮਹੀਨਿਆਂ 'ਚ ਅਮਨ ਸ਼ਾਂਤੀ ਕਿਉਂ ਭੰਗ ਹੋ ਗਈ? ਇਹ ਅਗਰ ਮਰਡਰ ਜਾਂ ਇਹਦਾ ਅਗਰ ਆਪਾਂ ਗੱਲ ਕਰੀਏ ਤੇ ਆਪਾਂ ਇੱਕ ਸਪੈਸੀਫਿਕ ਟਾਈਮ ਨੂੰ ਜਾਂ ਸਪੈਸੀਫਿਕ ਇੰਸੀਡੈਂਟਸ ਨੂੰ ਲੈ ਕੇ ਨਹੀਂ ਕਰ ਸਕਦੇ ਹੈਗੇ ਹਾਂ। ਅਗਰ ਆਪਾਂ ਪੂਰੀ ਟੈਨਿਊਰ ਦਾ ਸਮਾਂ ਦੇਖਣਾ ਪੈਂਦਾ ਹੈਗਾ ਕਿ ਉਹ ਸਮੇਂ ਦੇ ਵਿੱਚ ਕੀ ਹੋਇਆ ਹੈਗਾ। ਅਗਰ ਸਮੇਂ ਨੂੰ 4.5 ਸਾਲ ਦੇ ਸਮੇਂ ਨੂੰ ਵੇਖੀਏ ਤੇ ਸਭ ਤੋਂ ਵੱਧ ਅਗਰ ਸਭ ਤੋਂ ਘੱਟ ਕ੍ਰਾਈਮ ਕਿਤੇ ਹੋਇਆ ਹੈਗਾ ਤਾਂ ਜਲੰਧਰ ਕਮਿਸ਼ਨਰੇਟ ਦੇ ਵਿੱਚ ਹੋਇਆ ਤੇ ਨੌਰਥ ਦੇ ਜਿਹੜੇ ਥਾਣੇ ਹੈਗੇ ਆ ਉਹਨਾਂ ਦੇ ਵਿੱਚ ਹੋਇਆ ਹੈਗਾ। ਅਗਰ ਤੁਸੀਂ ਚਾਹੋਗੇ ਤੇ ਅਗਲੀ ਵਾਰੀ ਮੈਂ ਆਪਣੇ ਪੂਰੇ ਫਿਗਰਸ ਲੈ ਕੇ ਆਊਂਗਾ, ਭਾਵੇਂ ਉਹ ਖਾਸ ਕਰਕੇ ਪੰਜਾਬ ਦੇ ਹੋਣ ਜਾਂ ਤੁਸੀਂ ਸਪੈਸੀਫਿਕਲੀ ਜਲੰਧਰ ਦੇ ਹੋ, ਮੈਂ ਤੁਹਾਡੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਉਹ ਸਾਰੇ ਫਿਗਰਸ ਲੈ ਕੇ ਆ ਜਾਊਂਗਾ। ਤੇ ਅਗਰ ਜਿਹੜੇ ਸਾਡੇ ਵਿਰੋਧੀ ਆ ਉਹ ਫਿਗਰਸ ਲੈ ਆਉਣ ਕਿ ਉਹਨਾਂ ਦੇ ਸਮੇਂ ਦੇ ਵਿੱਚ ਕੀ ਹੋਇਆ। ਲੋਕ ਆਪਣਾ ਠੱਗਿਆ ਮਹਿਸੂਸ ਕਰ ਰਹੇ ਆ ਵੀ ਇਹਨਾਂ ਨੇ ਜੋ ਵਾਅਦੇ ਕੀਤੇ ਸੀਗੇ ਵੀ ਅਸੀਂ ਨੌਜਵਾਨਾਂ ਨੂੰ ਘਰ ਘਰ ਨੌਕਰੀ ਲਵਾਂਗੇ, ਮੈਂ ਕੈਂਪ ਵੀ ਲਾਇਆ ਸੀ ਇਹਨਾਂ ਲੋਕਾਂ ਨੇ, ਕਾਂਗਰਸੀਆਂ ਨੇ, ਉਹ ਬੱਚਿਆਂ ਨੇ ਫਾਰਮ ਭਰ ਕੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਅਨਵੈਲਪ ਕਰਾ ਕੇ ਆਪਣੇ ਆਪਣੇ ਘਰਾਂ 'ਚ ਫਰੇਮ ਕਰ ਲਏ ਸੀਗੇ। ਚਲੋ ਕੈਪਟਨ ਸਾਹਿਬ ਦੀ ਸਰਕਾਰ ਬਣੂਗੀ, ਕਾਂਗਰਸ ਪਾਰਟੀ ਸਰਕਾਰ ਬਣੂਗੀ ਅਤੇ ਸਾਨੂੰ ਕੋਈ ਸਰਕਾਰੀ ਨੌਕਰੀ ਮਿਲੇਗੀ। ਲੇਕਿਨ ਅੱਜ ਦੁਖਦੀ ਗੱਲ ਹੈਗੀ ਹੈ ਵੀ ਇੱਕ ਵੀ ਬੱਚੇ ਨੂੰ ਇਹਨਾਂ ਨੌਕਰੀ ਨਹੀਂ ਦੇ ਪਾਏ। ਬੱਚਿਆਂ ਦੇ ਜਿਹੜੇ ਸੁਪਨੇ ਸੀ ਨਾ ਉਹ ਬਿਲਕੁਲ ਧਵਸਤ ਹੋ ਗਏ। ਜਿਹੜੇ ਬੱਚੇ MBA ਕਰਕੇ ਡਿਗਰੀਆਂ ਲੈ ਕੇ ਉਹਨਾਂ ਨੂੰ ਮਜ਼ਾਕ ਕਰਦੇ ਪਏ, ਉਹਨਾਂ ਨੇ ਜਿਹੜੇ ਕੈਂਪ ਲਵਾ ਕੇ ਵੀ ਕਿਸੇ ਨੂੰ 8,000 ਦੀ ਨੌਕਰੀ ਦੇ ਦਿਓ, ਕਿਸੇ ਨੂੰ 10,000 ਦੀ ਨੌਕਰੀ ਦੇ ਦਿਓ। ਇਹ ਚੀਜ਼ਾਂ ਨਾਲ ਜਿਹੜਾ ਸਾਡਾ ਨਾ ਨੌਜਵਾਨ ਹੈ ਪੰਜਾਬ ਦਾ ਉਹ ਛੱਡ ਕੇ ਪੰਜਾਬ ਨੂੰ ਵਿਦੇਸ਼ਾਂ ਵਿੱਚ ਜਾ ਰਿਹਾ, ਜਿਹੜਾ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ। ਸਾਡੀ ਸਹੂਲਤਾਂ ਦੀ ਤਾਂ ਗੱਲ ਹੋ ਗਈ, ਕਿਉਂਕਿ ਵੱਡੇ ਮਸਲੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਵੀ ਕਈ ਵਾਰੀ ਹੁੰਦਾ ਕਿ ਅਸੀਂ ਕਿਤੇ ਸਰਵੇ ਕਰਨ ਜਾਈਏ ਤਾਂ ਲੋਕ ਵੱਡੇ ਮਸਲੇ ਉਠਾਉਣ, ਪਰ ਲੋਕ ਬੁਨਿਆਦੀ ਸਹੂਲਤਾਂ ਤੋਂ ਬਾਹਰ ਨਹੀਂ ਨਿਕਲਦੇ। ਤੁਸੀਂ ਕਿਹੜੇ ਕੰਮ ਵੱਡੇ ਕੀਤੇ ਨੇ ਬੁਨਿਆਦੀ ਸਹੂਲਤਾਂ ਨੂੰ ਛੱਡ ਕੇ, ਜਾਂ ਹੈਲਥ ਦੀ ਗੱਲ ਕਰੀਏ ਜਾਂ ਐਜੂਕੇਸ਼ਨ ਦੀ ਗੱਲ ਕਰੀਏ? ਅਤੇ ਅਸੀਂ ਹੁਣ 3 ਸਰਕਾਰੀ ਸਕੂਲ ਦਾ ਨਿਰਮਾਣ ਅਸੀਂ ਸ਼ੁਰੂ ਕੀਤਾ ਹੋਇਆ ਜਿਹੜੇ ਸਮਾਰਟ ਸਕੂਲ ਹੋਣਗੇ, ਜਿਹਦੇ ਵਿੱਚ ਸਾਰੇ AC ਸਕੂਲ ਬਣਾ ਰਹੇ ਹਾਂ ਅਸੀਂ, ਜਿਹੜੇ ਕਿ ਨੌਰਥ ਇੰਡੀਆ 100% ਹੈ ਕਿ ਨੌਰਥ ਇੰਡੀਆ ਦੇ ਵਿੱਚ, ਪਰ ਮੈਨੂੰ ਤਾਂ ਇਹ ਲੱਗਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਫਸਟ ਸਰਕਾਰੀ AC ਸਕੂਲਸ ਹੋਣਗੇ। ਉਹਦੇ ਵਿੱਚ ਸੋਲਰ ਪੈਨਲਸ ਦੀ ਪ੍ਰੋਵੀਜ਼ਨ ਹੈ, ਵਾਟਰ ਹਾਰਵੈਸਟਿੰਗ ਹੈ, ਸਾਰੇ ਆਡੀਟੋਰੀਅਮ ਹੈ, ਕੰਪਿਊਟਰ ਲੈਬ ਹੈ, ਸਾਇੰਸ ਲੈਬ ਹੈ, ਕਮਰਸ ਲੈਬ ਹੈ, ਐਂਡ ਜਿਹੜੇ ਵੀ ਸਪੋਰਟਸ ਦੇ ਉਹਦੇ ਵਿੱਚ ਸਾਰੀਆਂ ਸਪੋਰਟਸ ਉਹਦੇ ਵਿੱਚ ਇੰਕਲੂਡਡ ਹੋਣਗੀਆਂ। ਸਾਡੇ ਪ੍ਰਾਈਵੇਟ ਸਕੂਲਸ ਤੋਂ ਜਿਹੜੇ ਉਹ ਬੈਟਰ ਸਰਕਾਰੀ ਸਕੂਲ ਬਣਨਗੇ। ਇੱਕ ਦੀ ਉਸਾਰੀ ਆਲਰੇਡੀ ਬਰਡਨ ਪਾਰਕ ਦੇ ਵਿੱਚ ਚੱਲਦੀ ਪਈ ਹੈ, ਜਿਹਦੇ ਲਗਭਗ 4 ਕਰੋੜ ਰੁਪਏ ਦਾ ਉਹਦੇ ਵਿੱਚ ਆਲਰੇਡੀ ਗਿਵਨ ਹੈ। ਇੱਕ ਸਾਡੀ ਭਗਤ ਸਿੰਘ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਤੇ ਭਗਤ ਸਿੰਘ ਕਾਲੋਨੀ ਦੇ ਵਿੱਚ ਉਸਾਰੀ ਚੱਲਦੀ ਪਈ ਹੈ। ਤੀਜਾ, ਅਸੀਂ ਇੱਕ ਟੈਂਡਰ ਫਲੋਟ ਕੀਤਾ ਹੋਇਆ ਆਰਕੀਟੈਕਟ ਨੂੰ ਲੈਣ ਵਾਸਤੇ, ਜਿਹੜਾ ਕਿ ਅਸੀਂ ਜਿੰਦਾ ਪਿੰਡ ਬਣਾਵਾਂਗੇ। ਅਤੇ ਚੌਥੇ ਦੀ ਅਸੀਂ ਆਲਰੇਡੀ ਪ੍ਰੋਵੀਜ਼ਨ ਬਣਾ ਲਿਆ ਹੈਗਾ ਕਿ ਲੰਬੇ ਪਿੰਡ ਚੌਂਕ ਦੇ ਵਿੱਚ ਅਸੀਂ ਚੌਥਾ ਇਹੋ ਜਿਹਾ ਸਰਕਾਰੀ ਸਕੂਲ ਬਣਾਵਾਂਗੇ। ਅਤੇ ਅਗਲਾ ਜਿਹੜਾ ਸਾਡਾ ਇਹੀ ਪਲਾਨ ਹੈਗਾ ਕਿ ਸਾਡੀ 24 ਜਿਹੜੀਆਂ ਕੌਂਸਲੇਟ ਦੀਆਂ ਕੌਂਸਟੀਚੁਐਂਸੀਜ਼ ਹੈ, ਉਹਦੇ ਵਿੱਚ ਹਰ ਕੌਂਸਟੀਚੁਐਂਸੀ ਵਿੱਚ ਅਸੀਂ ਇੱਕ ਇੱਕ ਸਰਕਾਰੀ ਸਕੂਲ ਇਹੋ ਜਿਹਾ ਦਈਏ ਜਿਹੜਾ ਕਿ ਪ੍ਰਾਈਵੇਟ ਸਕੂਲ ਤੋਂ ਬਿਹਤਰ ਹੋਵੇ, ਅਤੇ ਲੋਕ ਆਪਣੇ ਪ੍ਰਾਈਵੇਟ ਸਕੂਲ ਦੇ ਵਿੱਚ ਬੱਚਿਆਂ ਨੂੰ ਨਾ ਪੜ੍ਹਾਉਣ, ਸਮਾਂ ਕਿ ਸਰਕਾਰੀ ਸਕੂਲ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ। ਅਤੇ ਦੂਜਾ, ਸਰਦਾਰ ਬਲਬੀਰ ਸਿੰਘ ਸਿੱਧੂ ਜੀ ਜਦੋਂ ਹੈਲਥ ਮਿਨਿਸਟਰ ਸੀ, ਉਹਨਾਂ ਨੇ ਸਾਨੂੰ ਬੜੀ ਫਰਾਗ ਦਿਲੀ ਦਿਖਾ ਕੇ ਇੱਕ CHC ਜਿਹੜਾ ਕਿ ਦਾਦਾ ਕਾਲੋਨੀ ਦੇ ਵਿੱਚ ਦਿੱਤਾ, ਜਿਹੜਾ ਕਿ 50 ਬੈੱਡ ਦਾ ਸਾਡਾ ਹੋਸਪਿਟਲ ਹੈ, ਉਹ ਆਲਰੇਡੀ ਰਨਿੰਗ ਹੈਗਾ। ਐਂਡ ਕੋਵਿਡ ਦੇ ਵਿੱਚ ਉੱਥੇ ਬੜਾ ਸ਼ਲਾਘਾਯੋਗ ਕੰਮ ਸਾਡੇ ਡਾਕਟਰ ਸਾਹਿਬਾਨ ਨੇ ਜਿਹੜੇ ਹੈਗੇ ਆ, ਐਂਡ ਨਰਸੇ ਸਾਹਿਬਾਨ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ, ਅੱਜ ਵੀ ਉੱਥੇ ਇਹ ਚੱਲਦਾ।
इस बार कहो जी लीडर नूं चुनांगे फिर जिहड़ा साडे काम करूगा जिहड़ा साडियां मुश्किलां हल करूगा असीं तो उही लीडर नूं चुनांगे असीं चाहुंदे जी साडे वल बंदा उह आए जिहड़ा कि बिल्कुल साफ सुथरा होवे प्रोग्रेसिबल होवे थोड़ा जिहा लोकां दा ध्यान रखे लोकां च मिलनसार होवे असीं तो यह कहने भी जिहड़ा भी आवे जिहड़ा भी आए ओनू लोकां दे हित वास्ते काम करना चाहिए आप पार्टी के लोगों की इस वे नज़र आप पार्टी वाल आ लोगों दिया समस्यावां ते लीडरां दे जवाब तां तुहानू सुना दिते हुण 2022 दे विच लोकां नू किहड़ा लीडर जां किहड़े लीडर दे काम पसंद आउंदे ने इह 2022 दियां चोणां वेले लोक दसणगे फिलहाल इस प्रोग्राम दे विच इन्ना ही जल्द नवें हलके दा नवां प्रोग्राम लै के होवांगे हाजर कैमरामैन सागर दे नाल मनप्रीत सिंह कालों टीवी पंजाब जलंधर नॉर्थ सत श्री अकाल जी मैं निर्मल मान ऊड़ा टैक्स सैटलमेंट तो यह तुसी वीडियो देख रहे थे टीवी पंजाब के उत्ते एहो जे होर जानकारी भरपूर वीडियो देखने वास्ते टीवी पंजाब के चैनल में सबसक्राइब करो ते नाल हेठ दिते हुए बैल आइकन के बटन दबाओ सत श्री अकाल जी।